हेलो ओए मेले वाला स्पीकर ही हेलो बार-बार चेक अस्सलाम वालेकुम वालेकुम अस्सलाम मैम की हाल चाल ठीक है मैं ठीक ठाक आप हाय देखिए एक टिकटॉकर है ना एक मॉडल आते बोलदी कि वालेकुम अस्सलाम साडियां तो वालेकुम अस्सलाम आवाज का सलाम है उसकी गली में मुझको जाना नहीं हाल कैसा है ये भी बताना नहीं और बड़ी हसरत है आलम उस दिन की वो कहे मैं हूँ मैं कहूँ जी पहचाना नहीं वाह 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 बहुत अच्छे यार मेरे सारे टिकटॉक दे स्टार ने दुबई तू लाहौर तक सेट कारोबार ने एक तो बाद एक एक तो बाद एक सारा दिन सौंदे राती रहंदे कारोबार ने असलाम वालेकुम नाजरीन मैं साजिद मिठापुरिया तो तुम देख रहे हो सज्जाद जनी ऑफिशियल नाजरीन फैसलाबाद के ना पाकिस्तान के सारे टिकटॉकर का क्रिकेट मैच है तो आप भी उत्थे आए हल्ला गुला करेंगे सारे टिकटॉकर चैट करेंगे मज़ा करेंगे इंजॉय करेंगे तो तुम मेरा नाल रहना वा अपना बहुत ज़्यादा ख्याल हले रखना एंड रखना आ जाओ जिथे सज्जाद जनी ऑफिशियल ने बड़े बड़े स्टार इंट्रोड्यूस करवाए ने उत्थे ही साडे नाजरीन नाज़रीन ते साडे पाकिस्तान दा वड्डा नाम टिकटॉकर बिगो हर जगह सोशल मीडिया छाए हुए ने सब्जी वाले ते सब्जी वाले दे हेड ऑफ द टीम ने जोशी भाई मुंह में घसेड़ दे मुंह में नहीं नाज़रीन और मेरा कैमरा वा भाई तू साडे तो भी अग्गे आ गया नाज़रीन सब्जी वाली टीम का ना एक बहुत अच्छा इंसान मुखलस इंसान जो रात को सुते पे बंदे ने कंबल पा देता वा उस बंदे को देखोगे तो लेकिन लाइटा तो जालनिया पैनगियां वा मलक मेरा यार आ वेखो मलक मैं वो नहीं कहा जो तू समझ नहीं आवा अस्सलाम वालेकुम दोस्तों की हाल चाल है ठीक ठाक हो चलो किसी ये मैं कहना वा बावल फैसलाबाद सानू अपना घर लगता है क्योंकि इत्थों दे लोग हमेशा सानू प्यार देंदे ने असीं इत्थों बहुत कुछ सीखिया उमैर भाई बहुत अच्छे इंसान ने पापा बहुत अच्छे इंसान ने उनकी वीडियो वायरल हुई थी लेकिन वीडियो मेनू बोरा ज़हन च नहीं आया केड़ी थी बाद आके पता लगा के फुल दे पिछे बोकर दे तीले लाए नाज़रीन एहसानुल्लाह बाजवा साहब उमैर दे पापा ने अस्सलाम वालेकुम सर वालेकुम सलाम जी सर पहले तो तुहानू बहुत बहुत ज्यादा वेलकम बहुत बहुत ज्यादा दिल दी थाक रही तो खुशाम दी बहुत शुक्रिया फैसलाबाद आए थैंक यू सो मच आज मैं तेरा इंटरव्यू करना वा जाना नहीं हले थोड़ा बड़ा होला हाजी तू पर दो जुगता मार रही है तेनू जुगता मार के मैं मरना माफी दे ओए ਇਹ ਸਾਡੇ ਭਰਾ ਵੀ ਤੇ ਸਾਡੇ ਫੈਨ ਵੀ ਅਸੀਂ ਵੀ ਤੇ ਫੈਨ ਆ ਅੱਜ ਸਭ ਕਰੋ ਇੰਜੋਏ ਕੀਪ ਇਟ ਅਪ ਇਹਦੇ ਕੀ ਓਏ ਓਏ ਕਿਹੜਾ ਵਾ ਹਾਈ ਸਾਹਿਬ ਤੇਰੇ ਕੇ ਬੰਦੇ ਨਾ ਕੈਚ ਛੱਡ ਕੇ ਇਹੀ ਕਹਿਣਗੇ ਯਾਰ ਮੇਰੇ ਮਗਰ ਮਾਂ ਦੀ ਬਦਦੁਆ ਵਾ ਮਾਂ ਦੀ ਦੁਆ ਜੰਨਤ ਦੀ ਹਵਾ ਪਿਓ ਦੀ ਹਵਾ ਪੁੱਤਰ ਰਸ਼ਕਾ ਚਲਾ ਪਿਓ ਦੀ ਹਵਾ ਸਰ ਬਹੁਤ ਸ਼ੁਕਰੀਆ ਥੈਂਕ ਯੂ ਮੈਨੂੰ ਹੋਰ ਕੋਈ ਟਿਕਟੋਕਰ ਫੜਨ ਦਿਓ ਲਓ ਨਾਜ਼ਰੀਨ ਮੇਰੇ ਨਾਲ ਪਾਕਿਸਤਾਨ ਦੇ ਬੜੇ ਫੇਮਸ ਟਿਕਟੋਕਰ ਮੌਲਵੀ ਉਸਮਾਨ ਸਾਹਿਬ ਬਹੁਤ ਸ਼ੁਕਰੀਆ ਤੁਹਾਡੀ ਮੁਹੱਬਤ ਹੈ ਨਾ ਤੁਹਾਡਾ ਪਿਆਰ ਹੈ ਜਨਾਬ ਇਹ ਤੁਹਾਡਾ ਪਿਆਰ ਹੀ ਹੈ ਜਿਹਦੀ ਵਜ੍ਹਾ ਤੋਂ ਅਸੀਂ ਜਿਹੜਾ ਨਾ ਮਜ਼ੀਦ ਕਾਮੇਡੀਅਨ ਕੰਟੈਂਟ ਬਣਾਉਂਦੇ ਰਹਿੰਦੇ ਹਾਂ ਤੁਹਾਨੂੰ ਸਾਡੇ ਰਹਿੰਦੇ ਹਾਂ ਸਾਡੀਆਂ ਮੈਂ ਅਕਸਰ ਸਾਡੀਆਂ ਦੇਖਿਆ ਜੁਗਤਾਂ ਜਿਹੜੀ ਤੁਸੀਂ ਕਾਪੀ ਕਰਦੇ ਆ ਲਿਪਸਿੰਗ ਕਰਦੇ ਨਾ ਕੋਈ ਵਲਗੈਰਟੀ ਹੁੰਦੀ ਨਾਜ਼ਰੀ ਨਾ ਕੋਈ ਖੱਪ ਖਾਨਾ ਨਾ ਕੋਈ ਉਸ ਤਰ੍ਹਾਂ ਦਾ ਕਿ ਕਿਸੇ ਦਿਲ ਅਜ਼ਾਰੀ ਬਹੁਤ ਅੱਛੀ ਵਲਗੈਰਟੀ ਕਰਾਂਗੇ ਤੇ ਅਸੀਂ ਆਪਣੇ ਘਰ ਨਜ਼ਰਾਂ ਕਿਵੇਂ ਮਿਲਾਵਾਂਗੇ ਇਹ ਚੀਜ਼ ਇਹ ਹੁੰਦੇ ਇੱਕ ਅੱਛੇ ਇਨਸਾਨ ਦੀ ਔਰ
माशाल्लाह अपनी अपनी ना शख्सियत की पूरी पासदारी करते हैं। सर किदा लगा फैसलाबाद आके? अलहमदुल्ला बड़ा अच्छा, बड़ा मजा आ रहा है, इंजॉय कर रहे हैं। लेकिन फैसलाबाद की जी तुम गल आम नजर आई हुई जुगतबाजी? नहीं, असं उन्होंने वो मार फटने मैं भी कभी जुगत मार नहीं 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 रहन दे तुम कि मार सकते हैं मार देने ना मेरे को दाल पान वाला बंबू पे है मैच खेल खेलना दूर की गल बाहर खलो खलो के जुगत लाई जाने इंजॉय करना वा यही लगना इंजॉय करना पूरी दुनिया के फेमस टिकटॉकर ने। सलाम अलैकुम। वालेकुम सलाम। नदीम भाई की हाल चाल? ठीक हो? नदीम भाई कैसा लग रहा है फैसलाबाद आके? बड़ा मजा आ रहा है, बहुत अच्छे लोग ने आते, बड़ा प्यार दे रहे हैं और बड़ा मजा आ रहा है स्टेडियम। नदीम भाई तुहानू ना फैसलाबाद का प्यार हर घा के एक एक जरे च नजर आएगा। फैसलाबाद ये प्यार करते हैं, मुहब्बत करते हैं, और मेरा यार फिर आ गया, मुहब्बत करते हैं। तो अगर कोई जुगत करते ना माइंड नहीं करना तो मैं दसना 302 का परचा वा इतने जुगत का फिक्की का फिक्की का करे उसका अंतर बरी कराओ। कोई टेंशन कहड़ी टीम तो टीम कही है नाज़रीन साढ़े फैसलाबाद के जिते सारे टिकटॉकर आए ना उतों पिंडी तो एक माशाला क्यूट जी प्यारी जी कि मैं कहना कि जी हर दिल की धड़कना पिंडी गर्ल वो भी तशरीफ लेने। सलाम वालेकुम। सलाम मैम की हाल चाल? ठीक मैं ठीक ठाक। आप हाय देखिए टिकटॉकर ना एक मॉडल आते बोल दी कि वालेकुम सलाम साढ़िया वालेकुम सलाम वालेकुम सलाम है ये इदा दी लड़की ने अगर खावन कोई शायद लैनी भेजना सुने वो जूस ले आई साढ़े वाली टिंडा ले आई वा। मैम आपको कैसा लग रहा है फैसलाबाद में आके? नहीं माशाल्लाह यहाँ के लोग बहुत अच्छे हैं और डिसिप्लिन है बहुत ज़्यादा और आवाम बहुत अच्छी है और मैनेजमेंट बहुत अच्छी है। आज जो मैच देखने आई थी मैं बहुत मज़ा आया मुझे यहाँ पर, तो इंशाल्लाह मुझे उम्मीद है कि हमारे पाकिस्तान में ऐसे और भी मैचेस होते रहेंगे और हमारी आवाम देखने आएगी इंशाल्लाह। अच्छा तुम मैंने जानते हो मैंने कभी टीवी तो नहीं देखा कभी यूट्यूब तो नहीं देखा जिन्हें मिठे का चैनल नहीं देखा जमया ही नहीं सिटी 41 तो साड़ा शो नहीं देखते 24 तो साड़ा शो मैं टीवी देखती ही नहीं। हाय देखे सोहनी कुड़ी आ टीवी भी नहीं देखना अपनी वॉक मॉडलिंग अपनी फिटनेस का ध्यान रखना साढ़े वाली औरत अलावा वे चैनल बदल दे वे। मैम बहुत बहुत शुक्रिया आपका, थैंक यू, अल्लाह हाफिज, बहुत बहुत शुक्रिया। नाजरी टिकटॉकर फैसलाबाद चाहे तो उन्होंने पता लगे यार कि टिकटॉक जेड़े इतने टिकटॉकर आए ना फैसलाबाद की आवाम उन्होंने यार आवाज घट कर यार तू फैसलाबाद की आवाम उन्होंने वाल हाने इस्तकबाल करेगी तो दिल दथा कराइया तो यार भाई तुम मैं यार ये मैं आवाम आवाम जी लगता ने मैं इंटरव्यू नहीं कर मजा पूरा कर रहे मेरे नाल है फेमस टिकटॉकर सब्जी वाले जान सब्जी वाले आन जनाब की नाम से तेरा गफारा। अस्सलाम वालेकुम। सलाम पहले नाम दसो जरा अपना इस भाई का की नाम है? भालू रैपर। ला कसम है मैं उस भाई का नाम पता सी नाजरी लेकिन मैं जान नहीं सकता तानू कणकला पड़ोला लगता भालू रैपर आ की हो गया तेरा की नाम है ऑन माशाल्लाह तीनों टिकटॉकर ने फैसलाबाद ਦੇ ਵਿੱਚ ਨੇ। ਅਸਲਾਮ ਅਲੈਕੁਮ ਭਾਜੀ। ਆਮ ਆਲਸੋ ਰੈਪਰ ਬ੍ਰੋ ਆ ਜਿਹੜਾ ਰੈਪ ਸੁਣਾਓ ਜੀ ਜਿਹੜਾ ਵੀ ਤੁਹਾਨੂੰ ਆਉਂਦਾ यार मेरे सारे टिकटॉक दे सितार ने दुबई तू लाहौर तक सेट कारोबार ने एक तो बाद एक एक तो बाद एक सारा दिन सौंदे राती रहंदे कारोबार ने। सलाम अलैकुम। वालेकुम सलाम। नाजरीन चाचा मेरा बीगो तो भी कितनी बार आया मैं चाचा को स्पेशल कहा चाचा जी मैंने कॉल दिया चाचा जी मैं तेरा नाम भूल गया जाम की सी सफदर जाम सफदर ये चाचा कसम से खुदा दी उस चाचे ने ढेर पाया पिया नाजरीन ये हवावां बदलां च उड़ी जान दिया जहाज चुके इधर रख दिता वा ट्रेन चुके तह कर दिता वा चाचा ये कंध तो भी इंज टपदा हुंदा वा ये चाचे जी यार इस चाचे ने दुनिया क्रिकेट दे विच सब तो बहुत तेजी दे नाल जिहड़े फॉलोवर बधाए ने। चाचा जी मैनूं कोई गल दसो तुसीं कोई डीटिंग सीखी है या कोई काला चलिया तुहाडे ते काला समझ नहीं जाती? नहीं जादो नहीं चलिया डीटिंग ही करदा मैं। ਤੁਸੀਂ ਕਿਹੜੇ ਸ਼ਹਿਰ ਕਿਹੜੇ ਦੇ ਆ? ਜ਼ਿਲ੍ਹਾ ਬਾਹਲਪੁਰ। ਓਏ ਉਹ ਕਿੱਥੇ ਜੀ ਪਤਾ ਨਹੀਂ ਤੁਹਾਡੀ ਉਮਰ ਵੀ ਬੱਚਿਆਂ ਵਾਲੇ ਹੋ ਤੁਸੀਂ ਤੁਹਾਨੂੰ ਕਿਹੜਾ ਟਿਕਟੌਕ ਦਾ ਸ਼ੌਕ ਪੈ ਗਿਆ? ਬਸ
ਇੰਟਰਟੇਨਮੈਂਟ ਕੇ ਲਈ ਨਹੀਂ ਇੰਟਰਟੇਨਮੈਂਟ ਤੁਸੀਂ ਬਹੁਤ ਅੱਛੀ ਕਰਦੇ ਚਾਚਾ ਜੀ ਮੇਰੇ ਲਈ ਦੁਆ ਕਰੋ ਤੁਸੀਂ ਸਾਡਾ ਚੈਨਲ ਦੇਖਦੇ ਆ ਕੌਣ ਸਾ ਹੈ ਲੈ ਸਜਾਦ ਜਾਨੀ ਹਾਂ ਜੀ ਜੋ ਸਾਡਾ ਚੈਨਲ ਆ ਮੇਰੇ ਉਸਤਾਦ ਹੈ ਸਜਾਦ ਜਾਨੀ ਤੁਹਾਡਾ ਚੈਨਲ ਤੁਹਾਡਾ ਸ਼ੋਅ ਚੱਲੇਗਾ ਸਜਾਦ ਜਾਨੀ ਆਫੀਸ਼ੀਅਲ ਤੇ ਇਹ ਬੋਧੀ ਰਾਤ 1:30 ਵਜੇ ਠੀਕ ਹੈ ਜੀ ਤੇ ਤੁਸੀਂ ਚਾਰ ਸਾਰੇ ਬੱਚੇ ਲੈ ਕੇ ਵੱਡੀ ਐਲਸੀਡੀ ਤੇ ਦੇਖਣਾ ਹੈ ਠੀਕ ਹੈ ਬਹੁਤ ਸ਼ੁਕਰੀਆ ਚਾਚੂ ਜਾਮ ਸਫਤਰ ਜੀ ਥੈਂਕ ਯੂ ਲਵ ਯੂ ਨਾਜ਼ਰੀਨ ਜਿੱਥੇ ਜ਼ਿਆਦਾ ਨਾ ਜੈਂਟਸ ਟਿਕਟੋਕਰ ਆਏ ਨੇ ਤੁਸੀਂ ਗਰਲ ਟਿਕਟੋਕਰ ਵੀ ਆਈਆਂ ਲੜਕੀਆਂ ਵੀ ਬੜੀਆਂ ਬੜੀਆਂ ਖੂਬਸੂਰਤ ਆਈਆਂ ਅੱਜ ਮੈਂ ਤੁਹਾਡਾ ਇੱਕ ਲੜਕੀ ਦੇ ਨਾਲ ਇੰਟਰਵਿਊ ਕਰਾਉਣਾ ਵਾ ਕਿ ਲੜਕੀ ਤੁਸੀਂ ਦੇਖੋਗੇ ਤੁਹਾਡੀ ਰੂਹ ਪਰਵਾਸ ਕਰ ਜੇਗੀ ਮੈਂ ਕਹਿੰਦਾ ਫੇਸ ਬਿਊਟੀ ਇਸ ਕਿਸਮ ਦੀ ਹੈ ਕਿ ਹਰ ਬੱਚਾ ਵੱਡਾ ਬੱਚਾ ਦੇਖ ਕੇ ਕਹਿੰਦਾ ਕਾਸ਼ ਕਿ ਸਾਡੇ ਨਾਲ ਇਹਦੇ ਕਿਸੇ ਤਰੀਕੇ ਨਾਲ ਰਿਲੇਸ਼ਨ ਹੋ ਜਾਣ ਤੇ ਆਓ ਤੁਹਾਡੀ ਗੱਲ ਕਰਾ ਦੇ ਮੈਡਮ ਅਸਲਾਮ ਭਾਜੀ ਅਸਲਾਮ ਵਾਲੇਕੁਮ ਵਾਲੇਕੁਮ ਅਸਲਾਮ ਸ਼ਾਦੀ ਹੋਈ ਤੁਹਾਡੀ ਨਹੀਂ ਭਈਆ ਤੇਰੇ ਵਾਲ ਤੂੰ ਰੱਖੇ ਆ ਕੀ ਗੱਲ ਆ ਲੇਡੀ ਦਾ ਕੰਮ ਐਡਰ ਲੰਮੇ ਵਾਰ ਆ ਕੇ ਤੂੰ ਟਿਕਟੋਕ ਬਣਾਉਣਾ ਤੂੰ ਹਾਂਜੀ ਬਣਾਉਣੇ ਆ ਤੂੰ ਟਿਕਟੋਕ ਨਹੀਂ ਬਣਾਉਣਾ ਮੇਰੇ ਨਾਲ ਮੂੰਹ ਬਣਾਉਣਾ ਤੂੰ ਓਕੇ ਅੱਲਾ ਹਾਫਿਜ਼ ਨਾਜ਼ਰੀਨ ਤੁਹਾਨੂੰ ਮੈਂ ਇੱਕ ਬੰਦੇ ਨਾਲ ਮਿਲਾਉਣਾ ਵਾ ਤੁਹਾਡੀ ਮਿਲ ਕੇ ਰੂਹ ਨਾਲ ਰਾਜ਼ੀ ਹੋ ਗਈ ਤੁਸੀਂ ਆਪ ਕਹੋਗੇ ਮਿੱਠਿਆ ਯਾਰ ਸੁਭਾਨ ਅੱਲਾ ਕਿਸ ਬੰਦੇ ਨਾਲ ਮਿਲਾਇਆ ਨਾਜ਼ਰੀਨ ਦਾ ਚੱਕ ਨਜ਼ਰਾ ਫੇਰ ਅਸਲਾਮ ਅਲੈਕਮ ਮਿੱਠਾ ਪੂਰੀ ਮੈਂ ਔਰ ਇੰਨਾ ਕੁ ਖੁਸ਼ ਹਾਂ ਇਸ ਤਰੱਕੀ ਤੋਂ ਮਾਸ਼ਾਅੱਲਾ ਅੱਲਾ ਪਾਕ ਹੋਰ ਨਵਾਜ਼ੇ ਇਸ ਸਭ ਤੁਹਾਡੀਆਂ ਦੁਆਵਾਂ ਤੁਹਾਡੀਆਂ ਜਿਹੜਾ ਸਾਡਾ ਪਿਆਰ ਸੀਗਾ ਕਿ ਤੁਸੀਂ ਜੂਨੀਅਰ ਨੂੰ ਅੱਗੇ ਲੈ ਕੇ ਮੇਰੇ ਉਸਤਾਦ ਦੀ ਮਿਹਨਤ ਆ ਕਿ ਤੁਸੀਂ ਸਭ ਤੁਹਾਡੇ ਕੋਲ ਸਰ ਮੈਂ ਉਸ ਦਿਨ ਵੀ ਇੱਕ ਗੱਲ ਕਰ ਰਹੀ ਸੀ ਬਲਕਿ ਤੁਹਾਨੂੰ ਮੈਂ ਕਿਹਾ ਹੀ ਹੋਏਗਾ ਕਿ ਮੋਹਸਿਨ ਸਜਾਦ ਜਾਨੀ ਮੇਰਾ ਭਰਾ ਹੈ ਉਹ ਤੁਹਾਡਾ ਸਭ ਦਾ ਮੋਹਸਿਨ ਹੈਗਾ ਬਸ ਉਹਨੂੰ ਨਹੀਂ ਭੁੱਲਣਾ ਉਹਦੀ ਇਸ ਤਰ੍ਹਾਂ ਇੱਜ਼ਤ ਕਰਨੀ ਹੈ ਔਰ ਸਾਰੀ ਜ਼ਿੰਦਗੀ ਤੁਹਾਡੀ ਇੰਜ ਇੱਜ਼ਤ ਰਹੇਗੀ ਇਨਸ਼ਾਅੱਲਾ ਹੋਰ ਮਿੱਠਾ ਜੀ ਤੁਸੀਂ ਇੱਕ ਲਤੀਫਾ ਮੈਨੂੰ ਅੱਛਾ ਸੁਣਾਉਣਾ ਵਾ ਮੈਨੂੰ ਪਹਿਲੇ ਲਤੀਫਾ ਬਾਅਦ ਸੁਣਾਉਣਾ ਮੈਨੂੰ ਦੱਸੋ ਤੁਸੀਂ ਇੱਥੇ ਐਜ਼ ਏ ਕੈਪਟਨ ਹੋ ਐਜ਼ ਏ ਬੌਲਰ ਹੋ ਐਜ਼ ਏ ਬੈਟਸਮੈਨ ਕੀ ਹੋ ਐਜ਼ ਏ ਦੁਆ ਕਰਨ ਵਾਲਾ ਸਿਰਫ ਐਜ਼ ਏ ਬਾਰਵਾਂ ਖਿਲਾੜੀ ਨਹੀਂ ਜਿਹਨੂੰ ਕਹਿੰਦੇ ਮੈਨੂੰ ਇਦਾਂ ਲੱਗਦਾ ਸੀ ਉਹ ਜਿਹੜਾ ਭੱਜ ਕੇ ਨਹੀਂ ਆਉਂਦਾ ਹੁੰਦਾ ਹਾਂ ਕਿ ਜੇ ਬਾਰਿਸ਼ ਹੋ ਗਈ ਬੰਦ ਕਰ ਦਿਓ ਉਹ ਹੈਗਾ ਸਰ ਨਹੀਂ ਤੁਸੀਂ ਉੱਥੇ ਕਿੱਥੇ ਖੜੇ ਹੋ ਬਦਲ ਤਾਂ ਚਾਹੀਦਾ ਤੁਸੀਂ ਇੱਕ ਮੇਨ ਵੀ ਆਈ ਪੀ ਕੁਰਸੀ 'ਤੇ ਬੈਠੋ ਸਰ ਉੱਥੇ ਬੰਦਾ ਬਹਿ ਕੇ ਸ਼ੇਵ ਕਰਾ ਰਿਹਾ ਹੈ ਵੀ ਆਈ ਪੀ ਕੁਰਸੀ ਸਾਨੂੰ ਹੈ ਹੀ ਨਹੀਂ ਨਾਜ਼ਰੀਨ ਇੱਕ ਕਰੈਕਟਰ ਤੁਹਾਨੂੰ ਮੈਂ ਹੋਰ ਦਿਖਾਉਣਾ ਸਾਡੇ ਫੈਸਲਾਬਾਦ ਦੀ ਹੋਵੇ ਬੜਾ ਵੱਡਾ ਨਾਮ ਆ ਜੀ ਫੈਸਲਾਬਾਦ ਸਟੇਜ ਦੇ ਵਿੱਚ ਇਸ ਟਾਈਮ ਸਬੀਨਾ 'ਚ ਕੰਮ ਕਰ ਰਹੇ ਨੇ ਸਰ ਬੜਾ ਵੱਡਾ ਨਾਮ ਹੈ ਅਤੇ 360 ਸ਼ੂਗਰ ਹੈ ਸਬੀਨਾ 'ਚ ਕੰਮ ਕਰ ਰਹੇ ਨੇ ਮਾਸ਼ਾਅੱਲਾ ਉਹਨਾਂ ਨੂੰ ਅੱਲਾ ਦੀ ਲੱਖ ਲੱਖ ਸ਼ੂਗਰ ਹੈਗੀ ਹੈ ਤੇ ਤੁਹਾਡੀਆਂ ਭਰਪੂਰ ਤਾੜੀ ਕਿਸੇ ਨੇ ਨਹੀਂ ਮਾਰਨੀ ਹਲੇ ਜਦੋਂ ਆਉਂਦੇ ਫੇਰ ਮਾਰਨੀ ਤੁਹਾਡੀ ਭਰਪੂਰ ਮੁਹੱਬਤ ਦੇ ਨਾਲ ਅਸੀਂ ਇੱਕ ਸਮੈਲ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਸ਼ਬੀਰ ਬਕਵਾਸ ਸਾਹਿਬ ਉਹ ਸੋਰੀ ਆਕਾਸ਼ ਸਾਹਿਬ ਮਾਸ਼ਾਅੱਲਾ ਯਾਰ ਸ਼ਬੀਰ ਜੀ ਸ਼ਬੀਰ ਸਾਹਿਬ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਠੀਕ ਹੋ ਮਿੱਠਾ ਜੀ ਅੱਲਾ ਦਾ ਰਾਮ ਕਰ ਮਾਸ਼ਾਅੱਲਾ ਐਨਕ ਯਾਰ ਆਵਾਜ਼ ਤੱਕ ਘਟਾਓ ਯਾਰ ਆਵਾਜ਼ ਯਾਰ ਇਹ ਨਹੀਂ ਘਟਦੇ ਸ਼ਬੀਰ ਆਕਾਸ਼ ਸਾਹਿਬ ਸਾਡੇ ਫੈਸਲਾਬਾਦ ਦਾ ਮਾਸ਼ਾਅੱਲਾ ਬੜਾ ਵੱਡਾ ਨਾਮ ਆ ਜੀ ਇਹ ਸਟੇਜ ਦੁਨੀਆ ਦੇ ਵਿੱਚ ਮਾਸ਼ਾਅੱਲਾ ਮੇਰੇ ਖਿਆਲ 40-50 ਸਾਲ ਹੋ ਗਏ ਇਹਨਾਂ ਨੂੰ ਮਾਸ਼ਾਅੱਲਾ ਦੁਨੀਆ ਤੇ ਆਇਆ ਤੇ ਭਾਗ ਨਹੀਂ ਲੱਗੇ ਜਦੋਂ ਭਾਗ ਲੱਗਣ ਲੱਗਦਾ ਸ਼ਬੀਰ ਆਕਾਸ਼ ਨੂੰ ਹਸਪ ਬੜਾ ਮਸਲਾ ਬਣਿਆ ਉਹ ਕਹਿ ਕਹੋ ਨਰਸ ਨੂੰ ਪ੍ਰਪੋਜ਼ ਕਰਕੇ ਆਪਣਾ ਮਰੀਜ਼ ਬਾਹਰ ਕਰਵਾ ਲਿਆ ਨਰਸ ਨੂੰ ਕਹਿ ਰਿਹਾ ਮੈਨੂੰ ਬਹੁਤ ਅੱਛੀ ਲੱਗਦੀ ਹੈ ਤੇ ਮਰੀਜ਼ ਬਾਹਰ ਬਾਹਰ ਨਿਕਲ ਗਿਆ ਬਾਹਰ ਕਢਵਾ ਲਿਆ ਮਰੀਜ਼ ਨੂੰ ਸਾਹਿਬ ਇਹ ਅੱਛੇ ਇਨਸਾਨ ਨੇ ਯਕੀਨ ਕਰੋ ਕਿ ਇਹਨਾਂ ਨੂੰ ਨਾ ਮੈਂ ਹੋਟਲ 'ਚ ਰੋਟੀ ਖਾਣਗੇ ਤੇ ਵੇਟਰ ਬਿੱਲ ਲੈ ਕੇ ਆਇਆ ਤੇ ਵਾਪਡਾ ਦੇ ਦਫ਼ਤਰ ਚਲੇ ਗਿਆ ਕਹਿੰਦੇ ਇਹ ਕਿਸ਼ਤਾਂ ਕਰ ਦਿਓ ਤੇ ਖੁਸ਼ ਰਹੋ ਮਿੱਠਾ ਜੀ ਸਰ ਬਹੁਤ ਸ਼ੁਕਰੀਆ ਥੈਂਕ ਯੂ 10 ਰੁਪਿਆ ਸਾਹਿਬ ਬੱਬਰ ਸ਼ੇਰ ਤਿੰਨ ਕੰਧਾਂ ਰੰਗ ਕਰਾ ਲਈਆਂ ਚੌਥੀ ਨਹੀਂ ਕਰਾਈ ਕਹਿੰਦਾ ਮੌਲਾ ਰੰਗ ਲਾਏਗਾ ਯਾਰ ਭਾਈ ਮੈਂ ਹਿਸਾਬ ਲਾਇਆ ਤੁਹਾਡਾ ਨਹੀਂ ਅੱਛਾ ਲੱਗ ਰਿਹਾ ਰੰਗ ਵੀ ਕਿਸੇ ਨੂੰ ਲਾਏ ਨੇ ਉਹਨੂੰ ਪਤਾ ਆਪਣੇ ਆਪ ਨੂੰ ਤੇ ਲੱਗਣੇ ਨਹੀਂ ਸ਼ਬੀਰ ਆਕਾਸ਼ ਇੱਕ ਫੈਸਲਾਬਾਦ ਦਾ ਨੀਚ ਐਂਡ ਕਲੀਨ ਆਦਮੀ ਜੋ ਕਹਿ ਰਹੇ ਵੱਡੇ ਸਹੀ ਕਹਿ ਰਹੇ ਉਹਨੇ ਕੁਝ ਦੇਖਿਆ ਤੇ ਕਿਹਾ ਇਹ ਮਿੱਠਾ ਜੀ ਇਹਨੇ ਕਿਤੇ ਜਾਣਾ ਹੋਵੇ ਆਪਣੀਆਂ ਮੱਖੀਆਂ ਨਾਲ ਲੈ ਕੇ ਜਾਂਦਾ ਪਤਾ ਨਹੀਂ ਉਹਨਾਂ ਦੀ ਮੇਰੇ ਤੇ ਬਹਿਣੀਆਂ ਕਿ ਨਹੀਂ ਬਹਿਣੀਆਂ ਨਾਜ਼ਰੀਨ ਇਹ ਦੇਖੋ ਸਲਾਮ ਅਲੈਕੁਮ ਸਰ ਵਾਲੇਕੁਮ ਸਲਾਮ ਟਿਕਟੋਕਰ ਬੜੇ ਫੇਮਸ ਨੇ ਤੇਲ ਵਾਲੇ ਪਿੰਡੀ ਲੰਮੀ ਬਤਾਉਂ ਕਾਲੇ ਤੁਹਾਡੇ ਆਪਣੇ ਤੇਲ ਵਾਲੇ ਸਰ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਫੈਸਲਾਬਾਦ ਚ ਆ ਕੇ ਤੁਹਾਨੂੰ ਪਤਾ ਲੱਗੇ ਜਰਾ ਬਹੁਤ ਅੱਛਾ ਲੱਗ ਰਿਹਾ ਫੈਸਲਾਬਾਦ ਨੇ ਬਹੁਤ ਪਿਆਰ ਦਿੱਤਾ ਹੈ ਸਾਡੇ ਨਾਲ ਜ਼ਿਆਦਾ ਹੀ ਇੰਨਾ ਪਿਆਰ ਦੇ ਫੈਸਲਾਬਾਦ ਦੀ ਦੰਦੇ ਹੀ ਪਿਆਰ ਆ ਬਸ ਪਰਸਨੈਲਿਟੀ ਉਹਨਾਂ ਦੀ ਮੇਰੇ ਯਾਰਾਂ ਦੀ ਨਾ ਉਹ ਜੋ ਬ੍ਰਾਂਡ ਆਪਣਾ ਵੇਚਦੇ ਨੇ ਤੇਲ ਉਹਦਾ ਇੱਕ ਨਾਮ ਮੁਕਾਮ ਹੋਣਾ ਤਦੇ ਤੇਲ ਵਿੱਚ ਜਾਣ ਤੇਲ ਵਾਲਾ ਕੀ ਬੰਦਾ ਖੋਲੂ ਹੈ ਹੈ ਉਹ ਤੋਂ ਕੋਲ ਡਰਾਮਾ ਵੇਖਿਆ ਜਿਹੜਾ ਉਹਦੇ 'ਚ ਘੋੜੇ ਦਿੱਤੇ ਸੀ ਇਹਨਾਂ ਨੇ ਮੈਂ ਤੁਹਾਨੂੰ ਨਾ ਸਹੀ ਦੱਸਣ ਲੱਗਾ ਵਾਂ ਕਿ ਟਿਕਟੋਕ 'ਤੇ ਨਾ ਇੱਕ ਬੰਦਾ ਵਾਹਦ ਵਾਹ ਜਿਹਨੂੰ ਮੈਂ ਬੜੀ ਵਾਰੀ ਦੇਖਦਾ ਹੁੰਦਾ ਕਿ ਉਹ ਮੈਂ ਦੇਖਦਾ ਨਾ ਕਿ ਯਾਰ ਉਹ ਬੰਦੇ ਦੀ ਸ਼ਾਇਰੀ ਕਿੱਥੋਂ ਆਉਂਦੀ ਆ ਉਹ ਬੰਦੇ ਦੀ ਲੋਕੇਸ਼ਨ ਕਿੱਥੋਂ ਆਉਂਦੀ ਆ ਉਹ ਬੰਦਾ ਕਦੀ ਪਹਾੜ 'ਤੇ ਚੜਿਆ ਹੁੰਦਾ ਯਾਰ ਮੇਰੇ ਕੋਲ ਲੱਗਾ ਵਾ ਉਹ ਆ ਨਹੀਂ ਤੁਸੀਂ ਮੈਂ ਤੁਹਾਨੂੰ ਪਹਿਲੇ ਦੱਸ ਦਊਂ ਆ ਨਹੀਂ ਉਹ ਆ ਮੇਰਾ ਵੀਰ ਸ਼ਬਰ ਭਾਈ ਸ਼ਬਰ ਭਾਈ ਅਸਲਾਮ ਅਲੈਕੁਮ ਸਰ ਸਜਾਦ ਜਾਨੀ ਆਫੀਸ਼ੀਅਲ ਤੁਹਾਨੂੰ ਵੈਲਕਮ ਉਹ ਮੈਂ ਅੱਗੇ ਕਰ ਲਾ ਓਏ ਇਹਦਾ ਕੋਈ ਸਜਾਦ ਜਾਨੀ ਹਾਂਜੀ ਸਜਾਦ ਜਾਨੀ ਭਾਈ ਤੇ ਮੈਂ ਵੇਖੇ ਨੇ ਇਹ ਲੰਡੇ ਵਾਲਾ ਸਜਾਦ ਨਹੀਂ ਇਹ ਦਰਾਜ਼ ਤੋਂ ਆਰਡਰ ਹੋਏ
ਛੱਤਾਂ ਤੇ ਚੜ ਕੇ ਬਣਾਉਂਦੇ। ਮੈਂ ਉਹ ਬੜੀ ਅੱਛੀ ਗੱਲ ਦੱਸੀ ਕਿ ਲੋਕੇਸ਼ਨ ਪਿੱਛੇ ਪਹਾੜ ਆਉਂਦੇ ਉਹਨਾਂ ਕਦੀ ਬਰਫ਼ ਆਉਂਦੀ ਹੁੰਦੀ ਕਦੀ ਬੜੀ ਬੜੀ ਅੱਛੀ ਲੋਕੇਸ਼ਨ ਹੁੰਦੀ ਤੇ ਬੜਾ ਬੜਾ ਅੱਛਾ ਸ਼ੇਰ ਤੁਸੀਂ ਕਹਿੰਦੇ ਹੋ। ਇੱਕ ਸ਼ੇਰ ਸ਼ਬਰ ਭਾਈ ਜੈਨੂਇਨ ਗੱਲ ਹੈ, ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ, ਇਸ ਚੀਜ਼ ਨੂੰ ਮੰਨੋ ਕਿਉਂਕਿ ਮਿੱਠਾ ਪੁਰੀਆ ਸਾਜ ਮਿੱਠਾ ਪੁਰੀਆ ਉਹ ਤੁਹਾਡਾ ਫੈਨ ਆ। ਮੁੰਡਾ ਦੋਸਤ ਹੀ ਗਿਆ ਹਲੇ, ਮੈਂ ਤੈਨੂੰ ਕਿਹਾ ਮੇਰੇ ਤੋਂ ਤਾਰ ਇੰਟਰਵਿਊ ਕਰਾਉਣੇ ਆ, ਦੱਸੋ ਸ਼ੇਰ ਦਾ ਤੌਰੀ ਜੇ ਦੋ, ਇੱਕ ਮੇਰੇ ਨਾਮ ਦਾ ਜਿਸ 'ਚ ਮਿੱਠਾ ਆਵੇ ਅਤੇ ਹਸਨ ਨੂੰ ਵੀ ਪਤਾ ਕਿ ਮੇਰੇ ਨਾਮ ਦਾ ਹੀ ਆ। ਇਹ ਸ਼ੇਰੋ ਸ਼ਾਇਰੀ ਘਰ ਬਹਿ ਕੇ ਸੋਚ ਕੇ ਬਣਾਈ ਜਾਂਦੀ। ਮੈਨੂੰ ਲੱਗਦਾ ਤੁਸੀਂ ਸੋਚ ਕੇ ਬਣਾਉਂਦੇ ਹੋਵੋਗੇ ਜਿਹੜੀ ਅੱਛੀ ਤੁਹਾਡੀ ਸ਼ਾਇਰੀ ਹੁੰਦੀ ਹੈ। ਗਾਲਬ ਦੀ ਪੁੱਫੀ ਦਾ ਮੁੰਡਾ ਨਹੀਂ, ਫਿਰ ਵੀ ਮੈਂ ਫੈਸਲਾਬਾਦ ਆਇਆ, ਫੈਸਲਾਬਾਦ ਦਾ ਰੰਗ ਚੜ ਗਿਆ ਵਾ ਕਿ ਉਸਕੀ ਗਲੀ ਮੈਂ ਮੁਝਕੋ ਜਾਣਾ ਨਹੀਂ, ਹਾਲ ਕੈਸਾ ਹੈ ਇਹ ਵੀ ਬਤਾਨਾ ਨਹੀਂ, ਔਰ ਬੜੀ ਹਸਰਤ ਹੈ ਆਲਮ ਉਸ ਦਿਨ ਕੀ, ਉਹ ਕਹੇ ਮੈਂ ਹੂੰ ਮੈਂ ਕਹੂੰ ਜੀ ਪਹਿਚਾਨਾ ਨਹੀਂ। ਵਾਹ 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 ਵਾਹ, ਬਹੁਤ ਅੱਛੇ ਹਸਨ ਤੇਰਾ ਗਾਣਾ ਜਿਹੜਾ ਹਾਂ ਕਰਤਾ ਹੈ। ਉਹ ਪਤਾ ਨਹੀਂ ਜੀ ਰਾਤ ਵਰੀਏ ਕਿਆ ਕਰਤਾ ਹੈ, ਸੁਬਾ ਸਵੇਰੇ ਉੱਠ ਕੇ ਨਹਾਨੇ ਲਗਤਾ ਹੈ, ਅਬ ਰੋਜ਼ ਨਹਾਨੇ ਵਾਲੇ ਇਸਕੇ ਦਿਨ ਚਲੇ ਗਏ, ਅਬ ਪਹਿਲਾ ਡੋਂਗਾ ਡਾਲ ਕੇ ਹਾਂ ਕਰਤਾ ਹੈ। ਨਾਜ਼ਰੀਨ ਇਸ ਭਾਈ ਨੂੰ ਤੁਸੀਂ ਬਖੂਬੀ ਜਾਣਦੇ ਹੋ, ਬਖੂਬੀ ਪਹਿਚਾਣਦੇ ਹੋ, ਉਸ ਭਾਈ ਨੇ ਮੈਂ ਵੀਡੀਓ ਬਹੁਤ ਦੇਖੀਆਂ, ਇਹ ਭਾਈ ਕਿਤੇ ਬਰਫ਼ਾਂ ਦੇ ਬਹਿ ਕੇ ਮੱਛੀ ਖਾਣ ਅਤੇ ਬੋਲਦਾ ਬਹੁਤ ਸੋਹਣਾ ਵਾ, ਫੈਸਲਾਬਾਦ ਟੋਨ ਟੈਪ ਨੂੰ। ਵੀਰੇ ਆਹ ਜਿਹੜੀ ਤੁਸੀਂ ਮੱਛੀ ਖਾ ਰਹੇ ਹੋ ਨਾ ਵੀਰੇ, ਤੁਹਾਡੇ ਸਾਹਮਣੇ ਬੋਲੇਗਾ ਅਸਲਾਮ ਵਾਲੇਕੁਮ ਸਰ। ਵਾਲੇਕੁਮ ਸਲਾਮ ਵੀਰੇ, ਮੈਨੂੰ ਸਾਰੇ ਜਾਣਦੇ, ਮੈਂ ਇਹਨਾਂ ਦੇ ਮੁਹੱਲੇ 'ਚ ਮੰਗਦਾ ਰਿਹਾ, ਕੋਈ ਨਹੀਂ ਜਾਣਦਾ ਵੀਰੇ, ਆਪਾਂ ਬਸ ਪਾਕਿਸਤਾਨ ਦਿਖਾਈਦਾ ਆਪਣੇ ਆਪ ਨੂੰ ਦੁਕਾਨ ਨਾਲੋਂ ਜ਼ਿਆਦਾ। ਹਾਂ ਬਸ ਲਓ ਨਾਜ਼ਰੀਨ, ਤੁਹਾਡੇ ਸਾਹਮਣੇ ਪਾਕਿਸਤਾਨ ਦਾ ਵੱਡਾ ਨਾਮ ਕਿਸੇ ਤਾਰਫ ਦੇ ਮੁਹਤਾਜ ਨਹੀਂ, ਡੀਜੇ ਭੱਟ ਸਾਹਿਬ। ਸਲਾਮ ਅਲੈਕੁਮ ਸਰ। ਵਾਲੇਕੁਮ ਅਸਲਾਮ। ਮੇਰੇ ਮੋਸਟ ਸੀਨੀਅਰ ਨੇ, ਮੋਸਟ ਫੇਵਰੇਟ ਨੇ, ਔਰ ਬਹੁਤ ਹੀ ਪਾਕਿਸਤਾਨ ਸਪੋਰਟ ਕਰਦੇ ਨੇ, ਪਾਕਿਸਤਾਨ ਦੀ ਬਕਾ ਦੀ, ਬਲਕਿ ਕਸ਼ਮੀਰ ਦੀ ਬੜੀ ਅੱਛੀ ਗੱਲ ਕਰਦੇ ਨੇ, ਕਸ਼ਮੀਰ ਬਣੇਗਾ ਪਾਕਿਸਤਾਨ ਨਾਰਾ ਇਹਨਾਂ ਲਾਇਆ ਟਿਕਟੋਕ 'ਤੇ, ਔਰ ਮੈਨੂੰ ਬਹੁਤ ਅੱਛਾ ਲੱਗਾ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਕਸ਼ਮੀਰ ਦੀ ਆਵਾਜ਼ ਜੇ ਐਡੇ ਅੱਛੇ ਤਰੀਕੇ ਨਾਲ ਟਿਕਟੋਕ 'ਤੇ ਪੇਸ਼ ਕੀਤੀ। ਅਤੇ ਸਰ ਫੈਸਲਾਬਾਦ ਤੁਸੀਂ ਫਸਟ ਟਾਈਮ ਆਏ ਕੋ, ਪਹਿਲੇ ਵੀ ਆਉਂਦੇ ਰਹੇ? ਆਪਕੇ ਸਾਥ ਆਜ ਮੁਝੇ ਪਹਿਲੀ ਦਫਾ ਮਿਲਨੇ ਕਾ ਇਤਫਾਕ ਹੁਆ, ਲੇਕਿਨ ਜਾਨੀ ਭਾਈ ਕੇ ਸਾਥ ਮਿਲਾ ਹੂੰ, ਬੜੇ ਗ੍ਰੇਟ ਆਦਮੀ, ਔਰ ਆਪ ਵੀ ਮਾਸ਼ਾਅੱਲਾ ਇੰਤਹਾਈ ਕਾਬਲੇ ਰਿਸਪੈਕਟ ਵੀ ਔਰ ਕਾਬਲੇ ਰਹਿਮ ਵੀ ਹੈ, ਮਤਲਬ ਮੈਂ ਆਪਕੋ ਤੋ ਨਹੀਂ ਆਪਕਾ ਸ਼ੋਭਾ ਜੁਗਤੇ ਸ਼ੁਕਤੇ, ਲੇਕਿਨ ਆਪ ਬਹੁਤ ਅੱਛੇ ਹੈ ਮਾਸ਼ਾਅੱਲਾ। ਜੁਗਤ ਲਾਜ਼ਮੀ ਮਾਰਨੀ ਹੈ ਮੈਨੂੰ ਸਰ, ਮੈਂ ਆਪਕੋ ਕਿਆ ਜੁਗਤ ਲਗਾਉਂ, ਆਪਕਾ ਵੈਸੇ ਹੀ ਪਹਿਲੇ ਮੂੰਹ ਚੂਹੇ ਵਰਗਾ ਹੈ, ਲੇਕਿਨ ਹਲੇ ਲਾਉਣੀ ਨਹੀਂ ਹੈ ਸਰ। ਤੁਹਾਨੂੰ ਕਿੱਦਾਂ ਫੈਸਲਾਬਾਦ, ਤੁਹਾਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ, ਕਿਸੇ ਸ਼ਾਇਦ ਦੀ ਟੈਨਸ਼ਨ ਹੋਵੇ, ਤੁਸੀਂ ਭਰਾ ਨੂੰ ਹਾਜ਼ਰ, ਭਰਾ ਤੁਹਾਡਾ ਹਾਜ਼ਰ ਹੈ, ਮੈਨੂੰ ਦੱਸਣਾ। ਲਾਸਟ ਟਾਈਮ ਆਪ ਕਿੰਨੋ ਲੈ ਕੇ ਆਏ ਥੇ, ਇਸ ਦਫਾ ਗਰਮੀ ਮੇਂ ਅਭੀ ਤੱਕ ਕੁਛ ਨਹੀਂ ਖਿਲਾਇਆ ਪਿਲਾਇਆ। ਮੈਂ ਜਨਰਲ ਗੱਲ ਕਿੰਨੋ ਲੈ ਕੇ ਆਉਣ ਲੱਗਾ ਸੀਗਾ, ਲੇਕਿਨ ਮੈਂ ਕਿਹਾ ਮੈਂ ਕਿੰਨੋ ਦੇਊਂਗਾ। ਆਪ ਕਿੰਨੋ ਨਾ ਲਾਏ ਭਾਈ ਜਾਨ, ਆਪ ਕੁਛ ਸੇਵਾ ਕਰੇ, ਆਪ ਖਾਣਾ ਪੀਣਾ ਖਿਲਾਏ ਹਾਂ ਮੈਂ ਇਨਸ਼ਾਅੱਲਾ ਸਰ, ਮੈਨੂੰ ਇੰਟਰਵਿਊ ਕਰ ਲਓ, ਤੁਹਾਡਾ ਖਾਣਾ ਮੇਰਾ ਲਾ ਸਰ, ਠੀਕ ਹੈ, ਬਹੁਤ ਸ਼ੁਕਰੀਆ ਸਰ, ਡੀਜੇ ਭੱਟ ਸਾਹਿਬ, ਥੈਂਕ ਯੂ। ਲਓ ਨਾਜ਼ਰੀਨ, ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ, ਫੈਸਲਾਬਾਦ ਦੇ ਵਿੱਚ ਜਿਹੜਾ ਟਿਕਟੋਕਰਾਂ ਦਾ ਮੈਚ ਹੋਣ ਡਿਆ ਸੀਗਾ, ਉਹਦਾ ਮੈਂ ਸਾਰੇ ਇੰਟਰਵਿਊ ਕਰ ਲਿਆ, ਸਾਰਿਆਂ ਨੇ ਬੜਾ ਮਜ਼ਾਕ ਕੀਤਾ, ਬੜਾ ਇੰਜੋਏ ਕੀਤਾ। ਫੈਸਲਾਬਾਦ ਦੇ ਵਿੱਚੋਂ ਕੋਈ ਪਹਿਲੀ ਵਾਰੀ ਆਇਆ, ਕਈ ਕਿੰਨੀ ਵਾਰੀ ਆਏ ਆ, ਅਤੇ ਪਿੱਛੇ ਮੈਚ ਲੈਣੇ, ਮੇਰੇ ਕਿਤੇ ਗੇਂਦ ਨੇ ਵਾਜੇ, ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ। ਨਾਲੇ ਨਾਜ਼ਰੀਨ ਗੱਲ ਸੁਣ ਲਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ, ਨਾਲ ਸਾਡਾ ਫੇਸਬੁੱਕ ਦਾ ਪੇਜ ਆ ਸੱਜਾਦ ਜਾਨੀ, ਥੱਲੇ ਲਿੰਕ ਉਹਦਾ ਆਉਣ ਡਿਆ ਵਾ, ਇਹਨੂੰ ਵੀ ਮੇਰਾ ਵੀ ਫੋਲੋ ਕਰਨਾ। ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ, ਅਗਲੇ ਪ੍ਰੋਗਰਾਮ ਤੱਕ ਲਈ ਮੈਨੂੰ ਇਜਾਜ਼ਤ ਦਿਓ, ਅੱਲਾ ਹਾਫਿਜ਼।